ਉਹਦਾ ਕੋਈ ਫਰਕ ਨਹੀਂ। ਦੇਖੋ ਸੰਗਤ ਨਾਲ ਹੋਣੀ ਚਾਹੀਦੀ ਹੈ, ਵਰਕਰ ਨਾਲ ਹੋਣੇ ਚਾਹੀਦੇ ਨੇ। ਜਿਹੜਾ ਹੈ ਹਾਈਕਮਾਂਡ ਨੂੰ ਖੁਸ਼ ਕਰਨ ਲਈ ਇਹੋ ਜਿਹੇ ਬਿਆਨ ਦੇ ਰਹੇ ਨੇ ਅਤੇ ਦੇਈ ਜਾਣ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ ਉਹੀ ਗੱਲਾਂ ਜਿਹੜੀਆਂ ਨੇ ਉਹ ਦੁਹਰਾਈ ਜਾਂਦੇ ਨੇ, ਉਹਨਾਂ ਕੋਲ ਹੋਰ ਤਾਂ ਕੋਈ ਗੱਲ ਹੈ ਨਹੀਂ ਕਹਿਣ ਨੂੰ ਜਿਹੜੇ। ਤੋ ਇਸ ਲਈ ਅਸੀਂ ਆਪਦੇ ਜੋ ਸਟੈਂਡ ਹੈ ਉਹ ਸਿਧਾਂਤਿਕ ਸਟੈਂਡ ਹੈ, ਉਹ 'ਤੇ ਅਸੀਂ ਪੂਰੇ ਦ੍ਰਿੜਤਾ ਨਾਲ ਖੜ੍ਹੇ ਹਾਂ। ਇਹ ਲੜਾਈ ਪਾਰਟੀ ਨੂੰ ਮਜ਼ਬੂਤ ਕਰਨ ਦੀ ਹੈ ਕਿ ਪਾਰਟੀ ਜਿਹੜੀ ਹੈ, ਜੋ ਪਾਰਟੀ ਦੇ ਉਦੇਸ਼ ਸੀ ਉਹਨਾਂ 'ਤੇ ਪਾਰਟੀ ਮੁੜੇ, ਪਾਰਟੀ ਪੰਜਾਬ ਦੀ ਗੱਲ ਕਰੇ, ਪੰਜਾਬ ਦੇ ਲੋਕਾਂ ਦੀ ਗੱਲ ਕਰੇ, ਪੰਜਾਬ 'ਤੇ ਜੋ ਪੰਥਕ ਜੋ ਸੋਚ ਸੀ ਉਹ 'ਤੇ ਪਹਿਰਾ ਦੇਵੇ। ਇਹੀ ਜਿਹੜਾ ਮੁੱਖ 80% ਜਿਹੜੇ ਵਰਕਰ ਨੇ ਉਹ ਸਾਡੀ ਇਸ ਜੋ ਅਸੀਂ ਗੱਲਾਂ ਕੀਤੀਆਂ ਨੇ ਉਹਦੇ ਨਾਲ ਸਹਿਮਤ ਨੇ। ਕਿਸੇ ਦੀ ਤਾਰੀਫ ਕਰਨ ਦਾ ਕੋਈ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਉਹਦੇ ਨਾਲ ਗੱਲ ਕੀਤੀ ਹੈ। ਅਕਾਲੀ ਦਲ ਦੀਆਂ ਸੰਗਰੂਰ ਅਤੇ ਬਰਨਾਲਾ ਜ਼ਿਲ੍ਹਾ ਇਕਾਈਆਂ ਵੱਲੋਂ ਪਾਸ ਕੀਤੇ ਗਏ ਮਤੇ ਖਿਲਾਫ਼ ਪਰਮਿੰਦਰ ਸਿੰਘ ਢੀਂਡਸਾ ਨੇ ਤਿੱਖਾ ਪ੍ਰਤੀਕਰਮ ਜ਼ਾਹਰ ਕੀਤਾ। ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਕਿ ਅਜਿਹਾ ਕਰਨ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ 80% ਵਰਕਰ ਉਹਨਾਂ ਦੇ ਨਾਲ ਹਨ। ਇਸ ਨਾਲ ਉਹਨਾਂ ਕਿਹਾ ਕਿ ਕੁਝ ਲੋਕ ਹਨ ਜਿਹੜੇ ਹਾਈ ਕਮਾਨ ਨੂੰ ਖੁਸ਼ ਕਰਨ ਲਈ ਅਜਿਹੇ ਬਿਆਨ ਦੇ ਰਹੇ ਹਨ। ਪਰਮਿੰਦਰ ਢੀਂਡਸਾ ਦਾ ਇਹ ਵੀ ਕਹਿਣਾ ਹੈ ਕਿ ਪਾਰਟੀ ਇੱਕ ਸਿਧਾਂਤ ਹੁੰਦੀ ਹੈ, ਪਾਰਟੀ ਦੇ ਉਦੇਸ਼ ਹੁੰਦੇ ਹਨ, ਪਰ ਜਦੋਂ ਪਾਰਟੀ ਉਦੇਸ਼ਾਂ ਤੋਂ ਭਟਕ ਜਾਵੇ ਫਿਰ ਕਹਿਣ ਨੂੰ ਹੀ ਪਾਰਟੀ ਰਹਿ ਜਾਂਦੀ ਹੈ। ਇਸਦੇ ਨਾਲ ਹੀ ਢੀਂਡਸਾ ਨੇ ਕਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਾਰਸ ਹਾਂ ਅਤੇ ਪਾਰਟੀ ਵਿੱਚ ਚੰਗੀ ਸੋਚ ਲੈ ਕੇ ਕੰਮ ਕਰਾਂਗੇ। ਉਹਨਾਂ ਨੇ ਕਰਨਾ ਹੀ ਆ, ਸਾਨੂੰ ਪਤਾ ਸੀਗਾ, ਉਹਦਾ ਕੋਈ ਫਰਕ ਨਹੀਂ। ਦੇਖੋ ਸੰਗਤ ਨਾਲ ਹੋਣੀ ਚਾਹੀਦੀ ਹੈ, ਵਰਕਰ ਨਾਲ ਹੋਣੇ ਚਾਹੀਦੇ ਨੇ। ਤੁਸੀਂ ਜ਼ਿਲ੍ਹੇ 'ਚ ਸਾਰੇ 'ਚ ਪਤਾ ਕਰ ਲਓ, ਤਕਰੀਬਨ 70-80% ਜਿਹੜੇ ਵਰਕਰ ਨੇ ਉਹ ਸਾਡੇ ਨਾਲ ਨੇ। ਜੋ ਸਟੈਂਡ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੇ ਲਿਆ ਉਹ 'ਤੇ ਸਹਿਮਤ ਨੇ ਉਹ, ਅਤੇ ਪੂਰੇ ਚਟਾਨ ਵਾਂਗੂ ਸਾਡੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ, ਭਾਵੇਂ ਢੀਂਡਸਾ ਪਾਏ ਜਾਂ ਮੈਂ। ਜੋ ਜੋਸ਼ ਉਹਨਾਂ 'ਚ ਦੇਖਣ ਨੂੰ ਮਿਲਿਆ ਉਹ ਕਹਿਣ ਤੋਂ ਬਾਹਰ ਹੈ। ਕਿਹੜੇ ਨੇ ਜੁਆਇਨ ਕੀਤੀ ਹੈ, ਕਿਹੜਾ ਗਿਆ ਸੀ, ਅਸੀਂ ਤਾਂ ਸਾਰੇ ਹੀ ਜਿਹੜੇ ਅਕਾਲੀ ਦਲ ਦੇ ਆਗੂ ਸੀ ਸਾਰਿਆਂ ਨਾਲ ਸਾਡਾ ਬਹੁਤ ਵਧੀਆ ਸੰਬੰਧ ਸੀ, ਕੋਈ ਐਸੀ ਗੱਲ ਨਹੀਂ। ਅਤੇ ਮੈਨੂੰ ਤਾਂ ਦੱਸਣ ਤਾਂ ਸਹੀ ਵੀ ਕਿਹੜੇ ਜਿਹੜੇ ਗਏ ਹੋਏ ਸੀ ਜਿਹੜੇ ਅੱਜ ਉਹਨਾਂ ਨੂੰ ਜੁਆਇਨ ਕਰ ਰਹੇ ਨੇ, ਉਹ ਸਿਰਫ ਜਿਹੜਾ ਹੈ ਆਪਦੀ ਜਿਹੜਾ ਹੈ ਹਾਈਕਮਾਂਡ ਨੂੰ ਖੁਸ਼ ਕਰਨ ਲਈ ਇਹੋ ਜਿਹੇ ਬਿਆਨ ਦੇ ਰਹੇ ਨੇ ਅਤੇ ਦੇਈ ਜਾਣ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪਾਰਟੀ ਕੀ ਹੁੰਦੀ ਹੈ, ਪਾਰਟੀ ਇੱਕ ਸਿਧਾਂਤ ਹੁੰਦੀ ਹੈ ਵੀ ਜਿਹੜੇ ਮੁੱਖ ਚੀਜ਼ਾਂ ਨੂੰ ਲੈ ਕੇ ਪਾਰਟੀ ਚੱਲਦੀ ਹੈ, ਉਦੇਸ਼ਾਂ ਨੂੰ ਲੈ ਕੇ। ਜੇ ਪਾਰਟੀ ਉਦੇਸ਼ਾਂ ਤੋਂ ਹੀ ਜਦ ਥਿੜਕ ਜੇ ਫਿਰ ਪਾਰਟੀ ਸਿਰਫ ਕਹਿਣ ਨੂੰ ਪਾਰਟੀ ਲੈ ਜਾਂਦੀ ਹੈ। ਦੇਖੋ ਨਾਂ ਵੀ ਹੁਣ ਭਾਵੇਂ ਆਪਦੇ ਨਾਂ 'ਤੇ ਕੋਈ ਰਜਿਸਟਰ ਕਰਾ ਸਕਦਾ, ਪਰ ਸੋਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਅਸੀਂ ਉਸ ਸੋਚ ਦੇ ਵਾਰਸ ਹਾਂ ਅਤੇ ਉਸ ਸੋਚ ਦੇ ਵਾਰਸ ਬਣ ਕੇ ਹੀ ਕੰਮ ਕਰਾਂਗੇ। ਢੀਂਡਸਾ ਸਾਹਿਬ ਸਮੇਂ-ਸਮੇਂ 'ਤੇ ਪਾਰਟੀ ਦੇ ਵਿੱਚ ਬੋਲਦੇ ਰਹੇ ਹੈ। ਗੱਲ ਇਹ ਹੈ ਵੀ ਪਾਰਟੀ ਦਾ ਅਨੁਸ਼ਾਸਨ ਹੁੰਦਾ ਜਿਹੜਾ, ਉਹਨੂੰ ਧਿਆਨ ਰੱਖ ਕੇ ਉਹਨਾਂ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਕਿ ਜੋ ਸੰਵੇਦਨਸ਼ੀਲ ਮਸਲੇ ਨੇ ਉਹ ਪਾਰਟੀ ਦੇ ਵਿੱਚ ਉਠਾਏ ਜਾਣ, ਪਾਰਟੀ ਦੀ ਲੀਡਰਸ਼ਿਪ ਕੋਲ ਉਠਾਏ ਜਾਣ, ਜਿਹੜੀ ਕਮੇਟੀ ਜਿਹਦੀ ਉਹ ਨੁਮਾਇੰਦਗੀ ਕਰਦੇ ਸੀ ਉੱਥੇ ਉਠਾਏ ਜਾਣ। ਸਮੇਂ-ਸਮੇਂ 'ਤੇ ਉਹਨਾਂ ਦੇ ਉਠਾਉਣ ਦੇ ਬਾਵਜੂਦ ਜਦ ਕੋਈ ਉਹਦਾ ਸਿੱਟਾ ਨਹੀਂ ਨਿਕਲਿਆ ਫਿਰ ਉਹਨਾਂ ਨੂੰ ਜਿਹੜਾ ਹੈ ਇਹ ਜਿਹੜਾ ਸਾਰਾ ਕਦਮ ਚੱਕਣਾ ਪਿਆ। ਸੋ ਉਹਨਾਂ ਨੇ ਪਹਿਲਾਂ ਵੀ ਸਾਰੀ ਗੱਲ ਸਪੱਸ਼ਟ ਕੀਤੀ ਹੈ, ਹੁਣ ਉਹੀ ਗੱਲਾਂ ਜਿਹੜੀਆਂ ਨੇ ਉਹ ਦੁਹਰਾਈ ਜਾਂਦੇ ਨੇ, ਉਹਨਾਂ ਕੋਲ ਹੋਰ ਤਾਂ ਕੋਈ ਗੱਲ ਹੈ ਨਹੀਂ ਕਹਿਣ ਨੂੰ ਜਿਹੜੇ। ਸੋ ਇਸ ਲਈ ਅਸੀਂ ਆਪਦੇ ਜੋ ਸਟੈਂਡ ਹੈ ਉਹ ਸਿਧਾਂਤਿਕ ਸਟੈਂਡ ਹੈ, ਉਹ 'ਤੇ ਅਸੀਂ ਪੂਰੇ ਦ੍ਰਿੜਤਾ ਨਾਲ ਖੜ੍ਹੇ ਹਾਂ। ਅਤੇ ਮੈਂ ਇਹ ਵੀ ਤੁਹਾਨੂੰ ਕਹਿਣਾ ਚਾਹੁੰਦਾ ਵੀ ਤਕਰੀਬਨ 80% ਜਿਹੜੇ ਵਰਕਰ ਨੇ ਉਹ ਸਾਡੀ ਇਸ ਜੋ ਅਸੀਂ ਗੱਲਾਂ ਕੀਤੀਆਂ ਨੇ ਉਹਦੇ ਨਾਲ ਸਹਿਮਤ ਨੇ। ਬਿਨਾਂ ਪਾਰਟੀ ਦੇ ਪਰਚੀ ਮੈਂਬਰ ਕਿਵੇਂ ਬਣ ਸਕਦਾ? ਸਾਡਾ ਇਕੱਲਾ ਢੀਂਡਸਾ ਸਾਹਿਬ ਨਹੀਂ, ਸਾਡਾ ਪੂਰਾ ਪਰਿਵਾਰ ਸ਼ੁਰੂ ਤੋਂ ਮੈਂਬਰ ਹੈ। ਤੁਸੀਂ ਉਹਨਾਂ ਤੋਂ ਪੁੱਛ ਲਓ ਵੀ ਪਰਚੀ ਪ੍ਰੂਫ ਚਾਹੀਦਾ ਪਰਚੀ ਦਾ। ਬਿਲਕੁਲ, ਜਿਹੜੇ ਲੋਕ ਜਿਨ੍ਹਾਂ ਨੇ ਪੂਰੀ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਉਲਟ ਚੱਲਦੇ ਰਹੇ, ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਉਲਟ ਚੱਲਦੇ ਰਹੇ, ਅੱਜ ਉਹ 3-4 ਪਾਰਟੀਆਂ ਬਦਲਣ ਤੋਂ ਬਾਅਦ ਅੱਜ ਉਹ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਆਪਦੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਅਤੇ ਸੋਚਣਾ ਚਾਹੀਦਾ ਵੀ ਸਾਡਾ ਕੀ ਕਿਰਦਾਰ ਹੈ, ਅਸੀਂ ਕੀ ਕੁਛ ਕੀਤਾ ਹੈਗਾ, ਤਾਂ ਫਿਰ ਉਹਨਾਂ ਨੂੰ ਆਪਣੇ ਆਪ ਹੀ ਸਾਰੀ ਗੱਲ ਸਮਝ ਆ ਜੂ। ਪਾਰਟੀ ਦੇ ਵਰਕਰ ਅਤੇ ਪਾਰਟੀ ਦੇ ਸ਼ੁਭ ਚਿੰਤਕ ਹੈ ਜਿਹੜੇ, ਉਹਨਾਂ ਸਾਰਿਆਂ ਤੱਕ ਪਹੁੰਚ ਕਰਾਂਗੇ ਅਤੇ ਆਪਦੀ ਗੱਲ ਰੱਖਾਂਗੇ ਅਤੇ ਸਾਰਿਆਂ ਨੂੰ ਨਾਲ ਜੋੜਾਂਗੇ। ਕੋਈ ਕਿਸੇ ਬੰਦੇ ਦੇ ਖਿਲਾਫ਼ ਕੋਈ ਲੜਾਈ ਨਹੀਂ, ਇਹ ਲੜਾਈ ਪਾਰਟੀ ਨੂੰ ਮਜ਼ਬੂਤ ਕਰਨ ਦੀ ਹੈ ਵੀ ਪਾਰਟੀ ਜਿਹੜੀ ਹੈ, ਜੋ ਪਾਰਟੀ ਦੇ ਉਦੇਸ਼ ਸੀ
ਉਹਨਾਂ ਦੇ ਪਾਰਟੀ ਮੁੜੇ। ਪਾਰਟੀ ਪੰਜਾਬ ਦੀ ਗੱਲ ਕਰੇ, ਪੰਜਾਬ ਦੇ ਲੋਕਾਂ ਦੀ ਗੱਲ ਕਰੇ, ਪੰਜਾਬ 'ਤੇ ਜੋ ਪੰਥਕ ਜੋ ਸੋਚ ਸੀ ਉਹ 'ਤੇ ਪਹਿਰਾ ਦੇਵੇ। ਇਹੀ ਜਿਹੜਾ ਮੁੱਖ ਮੈਂ ਕਿਵੇਂ ਕਹਿ ਦਿੱਤਾ, ਦੇਖੋ ਕੋਈ ਚੀਜ਼ ਜਿਹੜੀ ਹੋਊਗੀ ਉਸ ਤੋਂ ਬਾਅਦ ਮੈਂ ਕੋਈ ਫੈਸਲਾ ਕਰ ਸਕਦਾ। ਉੱਧਰ ਨਵਜੋਤ ਸਿੰਘ ਸਿੱਧੂ ਦੀ ਤਾਰੀਫ ਕਰਨ 'ਤੇ ਅਕਾਲੀਆਂ ਦਾ ਇਹ ਕਹਿਣਾ ਕਿ ਪਰਮਿੰਦਰ ਢੇਂਡਸਾ ਸਿੱਧੂ ਨਾਲ ਰਲੇ ਹੋਏ ਨੇ, ਤਾਂ ਇਸ ਦਾ ਜਵਾਬ ਦਿੰਦੇ ਹੋਏ ਪਰਮਿੰਦਰ ਢੇਂਡਸਾ ਨੇ ਕਿਹਾ ਕਿ ਮੈਂ ਸਿੱਧੂ ਨੂੰ ਕਿਹਾ ਸੀ ਕਿ ਉਹ ਪਾਪੂਲਰ ਨੇ, ਇਸ ਵਿੱਚ ਉਹਨਾਂ ਕੀ ਗਲਤ ਕਿਹਾ। ਮੈਂ ਗੁਰਦੁਆਰਾ ਸਾਹਿਬ ਖੜ੍ਹਾ, ਮੈਂ ਕਹਿ ਸਕਦਾ ਕਿ ਮੇਰੀ ਇਹਨਾਂ ਮਸਲਿਆਂ 'ਤੇ ਕਿਸੇ ਨਾਲ ਗੱਲ ਨਹੀਂ ਹੋਈ। ਕਿਸੇ ਦੀ ਤਾਰੀਫ ਕਰਨ ਦਾ ਕੋਈ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਉਹਦੇ ਨਾਲ ਗੱਲ ਕੀਤੀ ਹੈ। ਜਦ ਮੈਂ ਇੱਕ ਗੱਲ ਕਹੀ ਸੀ ਵੀ ਨਵਜੋਤ ਸਿੰਘ ਸਿੱਧੂ ਪਾਪੂਲਰ ਨੇ, ਹੁਣ ਇਹ 'ਚ ਮੈਂ ਗਲਤ ਕਿਹਾ ਕੁਛ? ਤੁਸੀਂ ਪੰਜਾਬ 'ਚ ਲੋਕਾਂ ਤੋਂ ਪੁੱਛਦੇ ਪਾਪੂਲਰ ਕੀ ਹੁੰਦਾ, ਪਾਪੂਲਰ ਤਾਂ ਜਿਹੜਾ ਲੋਕ ਪਸੰਦ ਕਰਦੇ ਉਹ ਪਾਪੂਲਰ ਹੁੰਦਾ, ਅਤੇ ਮੈਂ ਇੰਨੀ ਗੱਲ ਕਹੀ ਹੈ ਅਤੇ ਉਹਨੂੰ ਹੁਣ ਇਸ ਚੀਜ਼ ਦੇ ਰੂਪ ਦੇਣਾ ਵੀ ਉਹਦੇ ਨਾਲ ਰਲ ਗਏ ਜਾਂ ਹੋਰ, ਇਹ ਤਾਂ ਬੇਤੁਕੀਆਂ ਗੱਲਾਂ ਨੇ। ਮੈਂ ਕੋਈ ਵੀ ਗੱਲ ਕੀਤੀ ਅੱਜ ਤੱਕ ਆਪਦੇ ਦਿਲੋਂ ਕੀਤੀ ਹੈ, ਕੋਈ ਲੁਕੋ ਲੁਕ ਛੁਪ ਕੇ ਨਹੀਂ। ਦੱਸਣਯੋਗ ਹੈ ਕਿ ਪਾਰਟੀ ਦੀਆਂ ਸੰਗਰੂਰ ਅਤੇ ਬਰਨਾਲਾ ਜ਼ਿਲ੍ਹਾ ਇਕਾਈਆਂ ਵੱਲੋਂ ਢੇਂਡਸਾ ਪਿਤਾ ਪੁੱਤਰ ਖਿਲਾਫ ਮਤਾ ਪਾਸ ਕਰਦਿਆਂ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਤੋਂ ਮੰਗ ਕੀਤੀ ਗਈ ਸੀ ਕਿ ਦੋਵਾਂ ਨੂੰ ਪਾਰਟੀ ਚੋਂ ਬਰਖਾਸਤ ਕੀਤਾ ਜਾਵੇ। ਜਿਸ ਤੋਂ ਬਾਅਦ ਪਰਮਿੰਦਰ ਢੇਂਡਸਾ ਨੇ ਆਪਣੀ ਪ੍ਰਤੀਕਿਰਿਆ ਜ਼ਾਹਰ ਕਰਦਿਆਂ ਅਕਾਲੀਆਂ ਦਾ ਮੂੰਹ ਬੰਦ ਕਰ ਦਿੱਤਾ। ਖੈਰ ਹੁਣ ਦੇਖਣਾ ਹੋਵੇਗਾ ਕਿ ਪਰਮਿੰਦਰ ਸਿੰਘ ਢੇਂਡਸਾ ਦੇ ਦਿੱਤੇ ਇਸ ਬਿਆਨ ਤੋਂ ਬਾਅਦ ਅਕਾਲੀਆਂ ਦੀ ਕੀ ਪ੍ਰਤੀਕਿਰਿਆ ਸਾਹਮਣੇ ਆਉਂਦੀ ਹੈ, ਇਹ ਵੇਖਣਾ ਲਾਜ਼ਮੀ ਹੋਵੇਗਾ। ਸੰਗਰੂਰ ਤੋਂ ਗੁਲਜ਼ਾਰ ਮੱਲੀ ਦੀ ਰਿਪੋਰਟ, ਚੈਨਲ ਪੰਜਾਬ।